ਖੁੱਲੇਗਾ ਮਾਨ ਸਰਕਾਰ ਦਾ ਪਿਟਾਰਾ। ਖਜ਼ਾਨਾ ਮੰਤਰੀ ਹਰਪਾਲ ਚੀਮਾ ਪੇਸ਼ ਕਰਨਗੇ ਬਜਟ ਚੋਣ ਵਰੇ 'ਚ। ਬਜਟ ਤੋਂ ਲੋਕਾਂ ਨੂੰ ਵੱਡੀਆਂ ਉਮੀਦਾਂ। ਪੰਜਾਬ ਵਿਧਾਨ ਸਭਾ 'ਚ ਜ਼ਬਰਦਸਤ ਹੰਗਾਮਾ। ਸੀਐਮ ਮਾਨ ਲੈ ਕੇ ਆਏ ਤਾਲਾ, ਬੋਲੇ ਵਿਰੋਧੀ ਬਹਾਨੇ ਬਣਾ ਕੇ ਭੱਜਣਗੇ। ਸਦਨ ਨੂੰ ਅੰਦਰੋਂ ਲਗਾ ਦਿਓ ਤਾਲਾ ਤਾਂ ਕਾਂਗਰਸ ਬੋਲੀ ਅਸੀਂ ਬੰਧੂਆ ਮਜ਼ਦੂਰ ਨਹੀਂ। ਕਾਂਗਰਸ ਦੇ ਦਲਿਤ ਵਿਧਾਇਕ ਸੁਖਵਿੰਦਰ ਕੋਟਲੀ ਹੋਏ ਭਾਵੁਕ। ਕਿਹਾ, ਸਦਨ 'ਚ ਮੇਰਾ ਕੀਤਾ ਗਿਆ ਅਪਮਾਨ। ਮੈਂ ਸਦਨ 'ਚ ਦਲਿਤ ਡਿਪਟੀ ਸੀਐਮ ਬਾਰੇ ਪੁੱਛਿਆ ਸੀ ਸਵਾਲ। ਹਰਪਾਲ ਚੀਮਾ ਬੋਲੇ, ਸੀਐਮ ਨੇ ਕਿਸੇ ਦਾ ਨਹੀਂ ਕੀਤਾ ਅਪਮਾਨ। ਲੁਧਿਆਣਾ 'ਚ ਐਮਪੀ ਰਵਨੀਤ ਬਿੱਟੂ ਸਮੇਤ ਕਾਂਗਰਸੀ ਲੀਡਰ ਅੱਜ ਡੀਸੀ ਦਫ਼ਤਰ ਬਾਹਰ ਦੇਣਗੇ ਗ੍ਰਿਫ਼ਤਾਰੀਆਂ। ਨਗਰ ਨਿਗਮ ਦਫ਼ਤਰ ਨੂੰ ਤਾਲਾ ਲਗਾਉਣ ਦੇ ਮਾਮਲੇ 'ਚ ਦਰਜ ਹੋਈ ਸੀ FIR। ਚੰਡੀਗੜ੍ਹ ਅੰਬਾਲਾ ਹਾਈਵੇ ਦਾ ਇੱਕ ਪਾਸਾ ਖੋਲਿਆ, ਦਪਟੋਲ ਪਲਾਜ਼ਾ ਤੇ ਰਾਹ ਖੁੱਲਿਆ। ਕਿਸਾਨਾਂ ਦੇ ਅੰਦੋਲਨ ਕਰਕੇ ਬੰਦ ਕੀਤਾ ਸੀ ਰਸਤਾ। ਸ਼ਾਨਨ ਪਾਵਰ ਪ੍ਰੋਜੈਕਟ ਤੇ ਸੁਪਰੀਮ ਕੋਰਟ ਤੋਂ ਪੰਜਾਬ ਸਰਕਾਰ ਨੂੰ ਰਾਹਤ। ਪੰਜਾਬ ਸਰਕਾਰ ਦੀ ਅਪੀਲ ਤੇ ਕੋਰਟ ਨੇ ਕੇਂਦਰ ਤੇ ਹਿਮਾਚਲ ਸਰਕਾਰ ਨੂੰ ਜਾਰੀ ਕੀਤਾ ਨੋਟਿਸ। ਫਿਲਹਾਲ ਮੌਜੂਦਾ ਸਥਿਤੀ ਬਰਕਰਾਰ ਰੱਖਣ ਦਾ ਦਿੱਤਾ ਹੁਕਮ। 8 April ਨੂੰ ਹੋਵੇਗੀ ਅਗਲੀ ਸੁਣਵਾਈ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, ਨਿਊਜ਼ 18 ਪੰਜਾਬ ਹਰਿਆਣਾ। ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਬੁਲਟਨ ਦੀ ਸ਼ੁਰੂਆਤ ਕਰਾਂਗੇ। ਅੱਜ 5 March ਹੈ ਤੇ ਅੱਜ ਪੇਸ਼ ਹੋਵੇਗਾ ਪੰਜਾਬ ਸਰਕਾਰ ਦਾ ਬਜਟ। ਮਾਨ ਸਰਕਾਰ ਪੇਸ਼ ਕਰੇਗੀ ਤੀਜਾ ਬਜਟ। ਦੱਸ ਕੇ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਵਿਧਾਨ ਸਭਾ 'ਚ ਜੋ ਪੰਜਾਬ ਸਰਕਾਰ ਦਾ ਤੀਜਾ ਬਜਟ ਪੇਸ਼ ਕਰਨਗੇ। ਇਸ ਦੇ ਵਿਚਾਲੇ ਹਰਪਾਲ ਚੀਮਾ ਦੇ ਵੱਲੋਂ ਆ ਬਜਟ ਪੇਸ਼ ਕੀਤਾ ਜਾਏਗਾ। ਦੱਸ ਕੇ ਚੋਣ ਵਰੇ 'ਚ ਸਰਕਾਰ ਕੋਈ ਵੱਡੇ ਐਲਾਨ ਕਰ ਸਕਦੀ ਹੈ। 2024 ਲੋਕ ਸਭਾ ਚੋਣਾਂ ਬੇਹੱਦ ਹੀ ਨਜ਼ਦੀਕ ਨੇ, ਸਿਰ ਤੇ ਨੇ। ਕਿਸੇ ਟਾਈਮ ਵੀ ਐਲਾਨ ਹੋ ਸਕਦਾ ਹੈ, ਕੋਡ ਆਫ ਕੰਡਕਟ ਲੱਗ ਸਕਦਾ ਹੈ। ਤਾਂ ਦੱਸ ਦੇ ਕਿ ਇਸ ਸਭ ਨੂੰ ਵੇਖਦੇ ਹੋਏ ਚੋਣ ਵਰੇ 'ਚ ਸਰਕਾਰ ਵੱਡੇ ਐਲਾਨ ਕਰ ਸਕਦੀ ਹੈ। ਇਸ ਵਿਚਾਲੇ ਮਹਿਲਾਵਾਂ ਨੂੰ 1,000 ਰੁਪਏ ਪ੍ਰਤੀ ਮਹੀਨਾ ਰਾਸ਼ੀ ਤੇ ਸਭ ਦੀਆਂ ਨਜ਼ਰਾਂ ਟਿੱਕੀਆਂ ਹੋਈਆਂ ਨੇ। ਜੇ ਅਸੀਂ ਗੱਲ ਕਰੀਏ ਤੇ ਇਸ ਬਜਟ ਸਰਕਾਰ ਐਲਾਨ ਕਰਦੀ ਹੈ ਜਾਂ ਨਹੀਂ, ਆ ਦੇਖਣਾ ਹੋਏਗਾ। ਕੱਲ ਦਿੱਲੀ ਸਰਕਾਰ ਦੇ ਵੱਲੋਂ ਬਜਟ ਪੇਸ਼ ਕੀਤਾ ਗਿਆ ਸੀਗਾ। ਕੱਲ ਦਿੱਲੀ ਸਰਕਾਰ ਨੇ ਆਪਣੇ ਬਜਟ 'ਚ ਮਹਿਲਾਵਾਂ ਲਈ 1,000 ਰੁਪਏ ਦੇਣ ਦਾ ਐਲਾਨ ਪ੍ਰਤੀ ਮਹੀਨੇ ਕੀਤਾ ਸੀਗਾ। ਤਾਂ ਅਜਿਹੇ 'ਚ ਪੰਜਾਬ ਸਰਕਾਰ ਕੀ ਫੈਸਲਾ ਲੈਂਦੀ ਹੈ, ਇਸ ਤੇ ਨਜ਼ਰਾਂ ਸਭ ਦੀਆਂ ਟਿੱਕੀਆਂ ਹੋਈਆਂ ਨੇ। ਜੇ ਅਸੀਂ ਗੱਲ ਕਰੀਏ ਤੇ ਸਿਹਤ ਸੈਕਟਰ ਦੀ, ਸਿੱਖਿਆ ਸੈਕਟਰ ਦੀ ਅਤੇ ਖੇਡਾਂ ਤੇ ਫੋਕਸ ਪੰਜਾਬ ਸਰਕਾਰ ਦਾ ਰਹਿ ਸਕਦਾ ਹੈ। ਕਿਸਾਨਾਂ ਦੇ ਲਈ ਵੀ ਕੋਈ ਵੱਡੇ ਐਲਾਨ ਪੰਜਾਬ ਸਰਕਾਰ ਦੇ ਵੱਲੋਂ ਕੀਤੇ ਜਾ ਸਕਦੇ ਨੇ। ਨਵੇਂ ਸਕੂਲ ਆਫ ਐਮੀਨੈਂਸ ਅਤੇ ਆਮ ਆਦਮੀ ਕਲੀਨਿਕਸ ਨੂੰ ਲੈ ਕੇ ਵੀ ਐਲਾਨ ਵੱਡਾ ਕੀਤਾ ਜਾ ਸਕਦਾ ਹੈ। ਪਿਛਲੇ ਸਾਲ ਦੀ ਅਸੀਂ ਗੱਲ ਕਰੀਏ ਤਾਂ ਪਿਛਲੇ ਸਾਲ 1,96,462 ਕਰੋੜ ਰੁਪਏ ਦਾ ਸੂਬੇ ਦਾ ਬਜਟ ਸੀਗਾ। ਤੇ ਅੱਜ ਸਾਰੇ ਹੀ ਪੰਜਾਬ ਦੀਆਂ ਨਜ਼ਰਾਂ ਟਿੱਕੀਆਂ ਹੋਈਆਂ ਨੇ ਕਿ ਜੋ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਦੇ ਬਜਟ 'ਚ ਕੀ ਕੁਛ ਖਾਸ ਰਹਿਣ ਵਾਲਾ ਹੈ, ਇਸ ਪਿਟਾਰੇ 'ਚ ਕੀ ਕੁਛ ਹਰਪਾਲ ਸਿੰਘ ਚੀਮਾ ਦੇ ਵੱਲੋਂ ਖੋਲਿਆ ਜਾ ਸਕਦਾ ਹੈ। ਅੱਜ ਮਾਨ ਸਰਕਾਰ ਦੇ ਵੱਲੋਂ ਬਜਟ ਪੇਸ਼ ਕੀਤਾ ਜਾਏਗਾ। ਖਜ਼ਾਨਾ ਮੰਤਰੀ ਪੰਜਾਬ ਦੇ ਹਰਪਾਲ ਸਿੰਘ ਚੀਮਾ ਦੇ ਵੱਲੋਂ ਤੀਜਾ ਬਜਟ ਪੇਸ਼ ਕੀਤਾ ਜਾਏਗਾ। 2024 ਲੋਕ ਸਭਾ ਚੋਣਾਂ ਬੇਹੱਦ ਹੀ ਨਜ਼ਦੀਕ ਨੇ, ਲੋਕ ਲੁਭਾਊ ਫੈਸਲੇ ਲਏ ਜਾ ਸਕਦੇ ਨੇ। ਵੇਖਣਾ ਹੋਏਗਾ ਕਿ ਕੁਛ ਖਾਸ ਰਹਿਣ ਵਾਲਾ ਹੈ, ਮਹਿਲਾਵਾਂ ਦੇ ਲਈ ਕੀ ਮਹਿਲਾਵਾਂ ਦੇ ਲਈ ਐਲਾਨ ਕੀਤਾ ਜਾ ਸਕਦਾ ਹੈ। ਜਿਸ ਤਰ੍ਹਾਂ ਕਿ ਦਿੱਲੀ ਸਰਕਾਰ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਪ੍ਰਤੀ ਮਹੀਨੇ 1,000 ਰੁਪਏ 18 ਸਾਲ ਤੋਂ ਉੱਪਰ ਦੀਆਂ ਮਹਿਲਾਵਾਂ ਨੂੰ ਦਿੱਤਾ ਜਾਏਗਾ। ਇਸ ਦੇ ਵਿਚਾਲੇ ਕੀ ਕੁਛ ਵੱਡੇ ਫੈਸਲੇ ਲਏ ਜਾ ਸਕਦੇ ਨੇ, ਕੀ ਕੁਛ ਖਾਸ ਵਪਾਰੀ ਵਰਗ ਲਈ ਕੀਤਾ ਜਾ ਸਕਦਾ ਹੈ, ਕੀ ਕੁਛ ਖਾਸ ਐਜੂਕੇਸ਼ਨ ਸੈਕਟਰ ਲਈ ਕੀਤਾ ਜਾ ਸਕਦਾ ਹੈ, ਕੀ ਕੁਛ ਖਾਸ ਸਿਹਤ ਸੈਕਟਰ ਦੇ ਲਈ ਕੀਤਾ ਜਾ ਸਕਦਾ ਹੈ, ਕੀ ਕੁਛ ਖਾਸ ਕਿਸਾਨਾਂ ਦੇ ਲਈ ਕੀਤਾ ਜਾ ਸਕਦਾ ਹੈ, ਕੀ ਕੁਛ ਖਾਸ ਵਪਾਰੀ ਵਰਗ ਲਈ ਕੀਤਾ ਜਾ ਸਕਦਾ ਹੈ। ਇਸ ਤੇ ਸਭ ਦੀਆਂ ਨਜ਼ਰਾਂ ਟਿੱਕੀਆਂ ਰਹਿਣਗੀਆਂ ਕਿ ਹਰਪਾਲ ਸਿੰਘ ਚੀਮਾ ਖਜ਼ਾਨਾ ਮੰਤਰੀ ਦੇ ਪਿਟਾਰੇ 'ਚ ਕੀ ਕੁਛ ਖਾਸ ਰਹਿਣ ਵਾਲਾ ਹੈ। ਸਭ ਦੀਆਂ ਨਜ਼ਰਾਂ ਇਸ ਤੇ ਟਿੱਕੀਆਂ ਹੋਈਆਂ ਨੇ। ਅੱਜ 5 March ਹੈ, ਅੱਜ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਪੰਜਾਬ ਦਾ ਤੀਜਾ ਬਜਟ ਪੇਸ਼ ਕੀਤਾ ਜਾਏਗਾ। ਆਮ ਆਦਮੀ ਪਾਰਟੀ ਸਰਕਾਰ ਦੇ ਵੱਲੋਂ ਤੀਜਾ ਬਜਟ ਪੇਸ਼ ਕੀਤਾ ਜਾਏਗਾ।
ਪਹਿਲਾਂ ਗੱਲ ਕਰੂੰਗੀ ਫਾਰਮਰ ਪ੍ਰੋਟੈਸਟ ਜਿਹੜਾ ਅੱਜ ਕੱਲ੍ਹ ਚੱਲ ਰਿਹਾ ਉੱਤੇ ਗਵਰਨਮੈਂਟ ਨੂੰ ਫੋਕਸ ਕਰਨਾ ਚਾਹੀਦਾ ਤਾਂ ਕਿ ਉਹ ਜਿਹੜਾ ਅੱਗੇ ਤੋਂ ਜਿਹੜੇ ਐੱਮ ਐੱਸ ਪੀ ਦੀ ਕਰ ਰਹੇ ਨੇ ਮੰਗ ਉਹਨੂੰ ਵਧੀਆ ਕਰਨ ਅਤੇ ਜਿਹੜੇ ਸਰਕਾਰ ਨੂੰ ਸਾਰੀਆਂ ਚੀਜ਼ਾਂ 'ਤੇ ਜਿਹੜਾ ਇੱਕੋ ਜਿਹਾ ਹੀ ਦੇਖਣਾ ਚਾਹੀਦਾ, ਹਰ ਚੀਜ਼ 'ਤੇ ਫੋਕਸ ਕਰਨਾ ਚਾਹੀਦਾ। ਜਿੱਦਾਂ ਅੱਜ ਕੱਲ੍ਹ ਦੇ ਜਿਹੜੇ ਗਵਰਨਮੈਂਟ ਹੈ ਉਹ ਸਾਰਾ ਜਿਹੜਾ ਯੂਥ ਹੈ ਉਹ ਬਾਹਰ ਜਾ ਰਿਹਾ, ਸੋ ਇੱਥੇ ਥੋੜ੍ਹਾ ਫੋਕਸ ਕਰਨਾ ਚਾਹੀਦਾ ਤਾਂ ਕਿ ਉਹ ਜਿਹੜਾ ਇੱਥੇ ਹੀ ਕੁਛ ਕਰ ਸਕਣ ਕਿ ਜਿਹੜੇ ਵੇਜਿਸ ਹੈ ਉਹ ਜ਼ਿਆਦਾ ਹੋਣ ਤਾਂ ਕਿ ਉਹ ਬਾਹਰ ਦੀ ਜਿਹੜੀ ਮੰਗ ਨਾ ਕਰਨ ਅਤੇ ਇੱਥੇ ਹੀ ਆਪਣੀ ਕੋਈ ਵਧੀਆ ਨੌਕਰੀ ਜਾਂ ਫਿਰ ਕੁਛ ਕਰਨ। ਜੈਸੇ ਕਿ ਹਮ ਰੋਡਸ ਪਰ ਜਾਤੇ ਹੈ ਤੋ ਸੜਕੋਂ ਕੀ ਹਾਲਤ ਇਤਨੀ ਖਰਾਬ ਹੈ ਕਿ ਕੋਈ ਵੀ ਮਤਲਬ ਵਹੀਕਲ ਚਲਾਉਣਾ ਮੁਸ਼ਕਿਲ ਹੋ ਜਾਤਾ ਹੈ। ਤੋ ਜਬ ਇਲੈਕਸ਼ਨਸ ਆਨੇ ਵਾਲੇ ਹੋਤੇ ਹੈ ਤੋ ਗਵਰਨਮੈਂਟ ਸੜਕੋਂ ਕੋ ਠੀਕ ਕਰ ਦੇਤੀ ਹੈ ਜਲਦਬਾਜ਼ੀ ਮੇਂ। ਤੋ ਵੋ ਜਲਦਬਾਜ਼ੀ ਕੇ ਕਾਰਨ ਜੋ ਸੜਕੇ ਹੈ ਵੋ ਅੱਛੇ ਸੇ ਰਿਪੇਅਰ ਨਹੀਂ ਹੋ ਪਾਤੀ, ਜਿਸਕੇ ਕਾਰਨ ਏਕ ਦੋ ਬਾਰਿਸ਼ ਕੇ ਬਾਅਦ ਵੋ ਸੜਕੋਂ ਕਾ ਹਾਲ ਫਿਰ ਵੈਸੇ ਜਾਤੇ, ਇਸਕੇ ਕਾਰਨ ਬਹੁਤ ਸਾਰੇ ਐਕਸੀਡੈਂਟ ਵੀ ਹੋਏ ਜਾ ਰਹੇ ਹੈ ਹਮਾਰੇ ਏਰੀਆ ਪੇ। ਤੋ ਯੇ ਚੀਜ਼ ਗਵਰਨਮੈਂਟ ਕੋ ਹਰ ਇੱਕ ਚੀਜ਼ ਮੇਂ ਧਿਆਨ ਦੇਣਾ ਚਾਹੀਏ। ਬੇਸਿਕਲੀ ਫੀਮੇਲ ਸਹੂਲਤਾਂ ਦੇ ਵਿੱਚ ਜਿਹੜੀ ਪੰਜਾਬ 'ਚ ਹੈ ਕਿਤੇ ਨਾ ਕਿਤੇ ਹਲੇ ਵੀ ਪ੍ਰੋਪਰ ਸੇਫਟੀ ਵੂਮੈਨ ਇਫ ਨਹੀਂ ਫੀਲ ਕਰ ਰਹੀ। ਬਹੁਤ ਸਰਕਾਰ ਨੇ ਬਹੁਤ ਹੈਲਪਲਾਈਨਸ ਵੀ ਜਾਰੀ ਕੀਤੀਆਂ ਨੇ ਫੀਮੇਲ ਸਿਕਿਉਰਿਟੀਜ਼ ਨੂੰ ਲੈ ਕੇ, ਬਟ ਸਟਿਲ ਪੰਜਾਬ 'ਚ ਹਲੇ ਵੀ ਪ੍ਰੋਪਰ ਫੈਸਿਲਿਟੀਜ਼ ਨਹੀਂ ਨੇ ਫੀਮੇਲ ਨੂੰ। ਮਤਲਬ ਇੱਥੇ ਬਹੁਤ ਸਾਰੀਆਂ ਨੀਡਸ ਆ, ਵੈਸੇ ਤਾਂ ਸਾਡੀ ਬੇਸਿਕਲੀ ਹੈਲਥ ਨੂੰ ਐਜੂਕੇਸ਼ਨ ਨੂੰ ਲੈ ਕੇ ਸਾਰੀਆਂ ਸਾਡੀਆਂ ਨੀਡਸ ਆ। ਹੁਣ ਹੈਲਥ ਤੋਂ ਅਸੀਂ ਜਿਵੇਂ ਕਿ ਦੇਖਦੇ ਹਾਂ ਸਰਕਾਰੀ ਹੋਸਪਿਟਲਸ 'ਤੇ, ਠੀਕ ਹੈ, ਜੋ ਬਹੁਤ ਜ਼ਿਆਦਾ ਗਰੀਬ ਆ ਜੋ ਨਹੀਂ ਪ੍ਰਾਈਵੇਟ 'ਚ ਇੰਨਾ ਖਰਚਾ ਕਰ ਸਕਦੇ ਉਹ ਸਰਕਾਰੀ 'ਚ ਜਾਂਦੇ, ਪਰ ਉੱਥੇ ਵੀ ਉਹਨਾਂ ਨੂੰ ਕਾਫੀ ਪ੍ਰੋਬਲਮਸ ਫੇਸ ਕਰਨੀਆਂ ਪੈਂਦੀਆਂ, ਜਿਵੇਂ ਕਿ ਲੰਬੀਆਂ ਲਾਈਨਸ 'ਚ ਲੱਗਣਾ ਪੈਂਦਾ ਵਾ, ਠੀਕ ਆ, ਪਰ ਉੱਥੇ ਵੀ ਉਹਨਾਂ ਵੱਲ ਫੋਕਸ ਇੰਨਾ ਨਹੀਂ ਦਿੱਤਾ ਜਾਂਦਾ। ਉਹ ਵੀ ਮਤਲਬ ਕਿ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਕਿੱਦਾਂ ਕੀਤਾ ਜਾਂਦਾ ਕਿ ਪਹਿਲਾਂ ਤਾਂ ਲਾਈਨ 'ਚ ਲੱਗੇ ਰਹੋ, ਠੀਕ ਹੈ, ਫਿਰ ਐਂਡ 'ਤੇ ਆ ਕੇ ਕਹਿ ਦੇਣਗੇ ਕਿ ਨਹੀਂ ਤੁਸੀਂ ਜਾਓ। ਉਹਨਾਂ ਦਾ ਟ੍ਰੀਟਮੈਂਟ ਵੀ ਨਹੀਂ ਹੁੰਦਾ, ਇੱਕ ਉੱਥੇ ਸਫਾਈ ਵੀ ਨਹੀਂ ਚੰਗੀ ਹੁੰਦੀ। ਜਾਂ ਕੋਈ PhD ਵੀ ਕਰ ਰਿਹਾ ਜਾਂ ਕੋਈ ਮਾਸਟਰਸ ਦੀ ਡਿਗਰੀ ਵੀ ਲੈ ਰਿਹਾ, ਸਾਰੇ ਡਿਗਰੀ ਕਰ ਰਹੇ ਨੇ, ਬਟ ਉਹਨਾਂ ਨੂੰ ਫਿਰ ਵੀ ਕਿਤੇ ਨਾ ਕਿਤੇ ਕੋਈ ਕੰਮ ਦੀ ਜੋਬ ਦੀ ਜਿਹੜੀ ਸਹੂਲਤ ਆ ਉਹ ਨਹੀਂ ਮਿਲ ਰਹੀ ਸਰਕਾਰ ਵੱਲੋਂ। ਉਹ ਫਿਰ ਵੀ ਕਿਤੇ ਨਾ ਕਿਤੇ ਰੇਹੜੀਆਂ ਲਗਾ ਰਹੇ ਨੇ ਜਾਂ ਕੋਈ ਸਬਜ਼ੀ ਦੀ ਰੇਹੜੀ ਸਬਜ਼ੀ ਵੇਚ ਰਿਹਾ ਤਾਂ ਕਿ ਆਪਣੀ ਆਈ ਚਲਾਈ ਉਹ ਘਰ ਦੀ ਕਰ ਸਕੇ। ਤਾਂ ਸਰਕਾਰ ਨੂੰ ਚਾਹੀਦਾ ਜਿਹੜੀ ਜੋਬ ਜਿਹੜੀ ਉਹਨਾਂ ਨੂੰ ਸਹੂਲਤ ਮਿਲ ਸਕੇ ਤਾਂ ਕਿ ਉਹ ਆਪਣੇ ਘਰ ਦੇ ਖਰਚੇ ਵੀ ਆਪਣੀ ਨੀਡਸ ਵੀ ਪੂਰੀਆਂ ਕਰ ਸਕਣ। ਇਹ ਦੇਖੋ ਅਸੀਂ ਬਿਲਡਿੰਗਾਂ ਨੂੰ ਸੜਕਾਂ ਨੂੰ ਇਹਨਾਂ ਨੂੰ ਵਿਕਾਸ ਮੰਨ ਲੈਂਦੇ ਹਾਂ, ਜਿਹੜਾ ਸਾਡਾ ਮਾਨਸਿਕ ਵਿਕਾਸ ਹੈ ਉਹ ਹੋਣਾ ਚਾਹੀਦਾ। ਉਹ ਤਾਂ ਹੀ ਹੋਏਗਾ ਜੇ ਅਸੀਂ ਸਾਡੀ ਵਿੱਦਿਆ ਨੂੰ ਵਿਵਹਾਰ ਨਾਲ ਜੋੜਾਂਗੇ। ਦੇਖੋ ਹੁਣ ਤੁਸੀਂ ਅਸੀਂ ਬੜੇ ਲੰਮੇ ਸਮੇਂ ਤੋਂ BA ਕਰਾ ਰਹੇ ਹਾਂ, BCOM ਕਰਾ ਰਹੇ ਹਾਂ, BSC ਕਰਾ ਰਹੇ ਹਾਂ, ਕੀ ਵਿਵਹਾਰਕ ਜ਼ਿੰਦਗੀ ਦੇ ਵਿੱਚ ਇਹ ਪੜ੍ਹਾਈ ਉਹਨਾਂ ਦੇ ਕੰਮ ਆ ਰਹੀ ਹੈ? ਕੀ ਉਹਨਾਂ ਨੂੰ ਅਸੀਂ ਸਮੇਂ ਦੇ ਹਾਣੀ ਬਣਾ ਰਹੇ ਹੈਗੇ ਹਾਂ? ਤਾਂ ਸਾਨੂੰ ਸਾਡੀ ਪੜ੍ਹਾਈ ਨੂੰ ਸਮੇਂ ਦੇ ਹਾਣੀ ਬਣਾਉਣਾ ਪਊਗਾ, ਤਾਂ ਹੀ ਜਾ ਕੇ ਕਿਤੇ ਜਿਹੜਾ ਹੈਗਾ ਉਹ ਬੌਧਿਕ ਵਿਕਾਸ ਵੀ ਹੋਏਗਾ, ਆਰਥਿਕ ਵਿਕਾਸ ਵੀ ਹੋਏਗਾ। ਤਾਂ ਫੰਡ ਆਉਂਦੇ ਰਹਿੰਦੇ ਨੇ, UGC ਵੱਲੋਂ ਵੀ ਫੰਡ ਆਉਂਦੇ ਨੇ, ਪੰਜਾਬ ਸਰਕਾਰ ਵੀ ਫੰਡ ਦਿੰਦੀ ਹੈ, ਤਾਂ ਪਰ ਉਹਨਾਂ ਫੰਡਾਂ ਦੇ ਨਾਲ ਨਾਲ ਸਾਨੂੰ ਜਿਹੜਾ ਹੈਗਾ ਉਹ ਵਿਵਹਾਰਕ ਵਿੱਦਿਆ ਜਿਹੜੀ ਉਹ ਲਾਗੂ ਕਰਨੀ ਪਏਗੀ। ਤਾਂ ਇਹਦੇ ਵਿੱਚ ਮੈਂ ਇੱਕ ਗੱਲ ਕਰਨਾ ਜ਼ਰੂਰ ਚਾਹੁੰਦਾ ਹੈ ਕਿ ਅਸੀਂ ਵਿੱਦਿਆ ਦੇ ਖੇਤਰ ਦੇ ਵਿੱਚ ਡਿਗਰੀਆਂ ਕਰਾ ਰਹੇ ਹਾਂ, ਕੀ ਉਹ ਡਿਗਰੀਆਂ ਕਰਨ ਵਾਲੇ ਸਾਡੇ ਕੋਲ ਇੱਕ ਸਾਲ ਦੇ ਵਿੱਚ ਸਰਕਾਰੀ ਬਿੰਦਰਾ ਕਾਲਜ ਦੇ ਵਿੱਚ ਜੇ ਅਸੀਂ ਨੋਟ ਕਰੀਏ ਤਾਂ ਲਗਭਗ 1000 ਤੋਂ ਉੱਪਰ ਵਿਦਿਆਰਥੀ ਭਰਤੀ ਹੁੰਦਾ BA, BSc, BCOM ਦੇ ਵਿੱਚ। ਤਾਂ ਕੀ ਉਹਨਾਂ 'ਚੋਂ ਕਿਹੜੇ ਵਿਦਿਆਰਥੀ ਨੇ ਜਿਹੜੇ ਉਸ ਤਰੀਕੇ ਦੇ ਨਾਲ ਪੜ੍ਹਾਈ ਕਰ ਰਹੇ ਆ ਜਿਹੜੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੰਮ ਆਵੇ? ਤਾਂ ਹੁਣ ਦੇਖੋ ਇਹਦੇ 'ਚ ਮੈਂ ਬੜੀ ਸੌਖੀ ਜਿਹੀ ਗੱਲ ਇੱਕ ਕਰਨੀ ਚਾਹੁੰਦਾ ਕਿ ਇੱਕ ਬਜਟ ਦੇ ਵਿੱਚ ਇਹ ਜ਼ਰੂਰ ਪ੍ਰੋਵੀਜ਼ਨ ਹੋਣੀ ਚਾਹੀਦੀ ਹੈ ਕਿ ਕਾਲਜਿਸ ਦੇ ਵਿੱਚ ਤੁਸੀਂ ਜਿਹੜਾ ਹੈ ਵਰਕਸ਼ਾਪ ਵੀ ਨਾਲ ਖੋਲੋ, ਹੱਥੀਂ ਕਿੱਤੇ ਦੀ ਗੱਲ ਕਰੋ, ਤਾਂ ਉਹਦੇ ਨਾਲ ਜਿਹੜਾ ਹੈਗਾ ਸਾਡੇ ਕੋਲ ਜਿਹੜਾ ਹੈਗਾ ਬਹੁਤ ਵਿਦਿਆਰਥੀ ਫਿਰ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਇਸ ਢੰਗ ਨਾਲ ਇਹ ਸਿਲੇਬਸ ਇਸ ਤਰ੍ਹਾਂ ਦੇ ਬਣਨ ਕਿ ਬੱਚੇ ਨੂੰ ਖੁਸ਼ ਹੋ ਕੇ ਪੜ੍ਹਨ, ਬੱਚੇ ਕਿਰਤ ਨਾਲ ਜੁੜਨ, ਬੱਚੇ ਜਿਹੜੇ ਆ ਉਹ ਸਾਹਿਤ ਨਾਲ ਜੁੜਨ, ਬੱਚੇ ਜ਼ਿੰਦਗੀ ਨੂੰ ਜਿਉਣ ਦਾ ਢੰਗ ਸਿੱਖਣ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਪੰਜਾਬ ਦੀ ਸਿਆਸਤ ਦੀ। ਪੰਜਾਬ ਦੀ ਸਿਆਸਤ ਤੇ ਵਿਧਾਨ ਸਭਾ 'ਚ ਸੋਮਵਾਰ ਦਾ ਦਿਨ ਖਾਸੀ, ਸੀਐਮ ਵੱਲੋਂ ਲਿਆਂਦਾ ਜਿੰਦਰਾ ਹੰਗਾਮੇ ਦੀ ਵਜ੍ਹਾ ਬਣ ਗਿਆ। ਸੱਤਾ ਧਿਰ ਤੇ ਵਿਰੋਧੀ ਧਿਰ ਵਿਚਾਲੇ ਗੱਲ ਤੂੰ ਮੈਂ ਮੈਂ ਤੱਕ ਪਹੁੰਚ ਗਈ। ਸੋਮਵਾਰ ਨੂੰ ਪੰਜਾਬ ਦੀ ਵਿਧਾਨ ਸਭਾ ਇਜਲਾਸ ਦੀ ਹੰਗਾਮੇਦਾਰ ਸ਼ੁਰੂਆਤ ਹੋਈ। ਹੰਗਾਮੇ ਦੀ ਵਜ੍ਹਾ ਮੁੱਖ ਮੰਤਰੀ ਦੇ ਵੱਲੋਂ ਸਪੀਕਰ ਨੂੰ ਪੇਸ਼ ਕੀਤਾ ਗਿਆ ਇੱਕ ਖਾਸ ਲਿਫਾਫਾ ਬਣਿਆ। ਲਿਫਾਫੇ ਦੇ ਵਿੱਚ ਤਾਲਾ ਸੀ। ਮੈਂ ਚਾਹੁੰਦਾ ਇਹ ਜਿੰਦਾ ਅੰਦਰ ਲਾ ਦਿੱਤਾ ਜਾਵੇ, ਅੰਦਰ ਲਾ ਦਿੱਤਾ ਜਾਵੇ ਤਾਂ ਕਿ ਵਿਪਕਸ਼ ਇੱਥੇ ਬੈਠਾ ਰਹੇ ਤੇ ਸੁਣੇ। ਮੁੱਖ ਮੰਤਰੀ ਦੇ ਇਸ ਐਲਾਨ ਦੇ ਨਾਲ ਹੀ ਸਦਨ ਦੇ ਵਿੱਚ ਰੌਲਾ ਪੈ ਗਿਆ। ਸੱਤਾ ਧਿਰ ਤੇ ਕਾਂਗਰਸ ਦੇ ਵਿਚਾਲੇ ਤੂੰ ਤੂੰ ਮੈਂ ਮੈਂ ਸ਼ੁਰੂ ਹੋ ਗਈ ਅਤੇ ਇੱਕ ਦੂਜੇ ਨੂੰ ਜ਼ੁਬਾਨ ਸੰਭਾਲਣ ਦੀਆਂ ਚੇਤਾਵਨੀਆਂ ਦਿੱਤੀਆਂ ਗਈਆਂ। ਇਸ ਬਹਿਸ ਦੇ ਵਿਚਾਲੇ ਸੀਐਮ ਨੇ ਆਪਣੀ ਜੇਬ ਦੇ ਵਿੱਚੋਂ ਇੱਕ ਹੋਰ ਤਾਲਾ ਕੱਢਿਆ ਅਤੇ ਇਹ ਤਾਲਾ ਕਾਂਗਰਸ ਵਿਧਾਇਕਾਂ ਦੀ ਜ਼ੁਬਾਨ ਤੇ ਚੜ੍ਹਨ ਦੇ ਲਈ ਕਿਹਾ। ਇੱਕ ਹੋਰ ਦੇ ਦੇਣਾ ਇਹਨੇ ਜੀਭ ਤੇ ਲਾ ਦੋ, ਬੋਲਣੀ ਦਿੰਦੇ ਕਿਸੇ ਨੂੰ, ਬੋਲਣੀ ਨਹੀਂ ਦਿੰਦੇ ਕਿਸੇ ਨੂੰ। ਮੇਰਾ ਮੇਰੀ ਵਾਰੀ ਹੈ, ਜਦੋਂ ਤੁਹਾਡੀ ਵਾਰੀ ਆਈ ਤਾਂ ਬੋਲ ਪਿਓ, ਸੁਣਿਓ। ਤਾਲਿਆਂ ਦੀ ਇਸ ਬਹਿਸਬਾਜ਼ੀ ਦੇ ਵਿੱਚ ਸੀਐਮ ਨੇ ਕਿਹਾ ਕਿ ਇਸ ਵਾਰ ਲੋਕ ਕਾਂਗਰਸ ਨੂੰ ਪੱਕਾ ਤਾਲਾ ਲਾ ਦੇਣਗੇ ਤਾਂ ਬਾਜਵਾ ਨੇ ਇਤਰਾਜ਼ ਪ੍ਰਗਟ ਕਰਦਿਆਂ ਜਵਾਬ ਦਿੱਤਾ ਕਿ ਸੀਐਮ ਸਾਨੂੰ ਬੰਧੂਆ ਮਜ਼ਦੂਰ ਨਾ ਸਮਝਣ। ਮਈ 'ਚ ਲੋਕ ਇਹਨਾਂ ਨੂੰ ਜਿੰਦਾ ਲਾਉਣਗੇ, ਇਹ ਯਾਦ ਰੱਖ ਲੈਣ। 13-0 ਹੋਊਗਾ ਪੰਜਾਬ 'ਚੋਂ, ਜਿੰਦਾ ਲੱਗੂਗਾ। ਇਹਤੋਂ ਪਹਿਲਾਂ 2022 'ਚ ਜਿੰਦਾ ਲੱਗਿਆ, ਇਹ ਜਿੰਦੇ ਦੀ ਕੀਮਤ ਨਹੀਂ ਸਮਝ ਰਹੇ, ਇਹ ਜਿੰਦੇ ਦੀ ਕੀਮਤ ਨਹੀਂ ਸਮਝ ਰਹੇ। ਚਾਬੀ ਜਨਤਾ ਦੇ ਹੱਥ ਹੈ, ਚਾਬੀ ਜਨਤਾ ਦੇ ਹੱਥ ਹੈ ਮਿਸਟਰ ਬਾਜਵਾ। ਤੁਸੀਂ ਵੇਖੋ ਅਸੀਂ ਕੋਈ ਬੰਦੂ ਮਜ਼ਦੂਰ ਹਾਂ? ਇੰਨਾ ਵੱਡਾ ਕਾਨ ਪਾਰਲੀਮੈਂਟਰੀ ਪ੍ਰੈਕਟਿਸਿਸ ਦਾ, ਪਾਰਲੀਮੈਂਟਰੀ ਸਿਸਟਮ ਦਾ। ਤਾਲੇ ਨੂੰ ਲੈ ਕੇ ਸ਼ੁਰੂ ਹੋਇਆ ਵਿਵਾਦ ਤੂੰ ਤੂੰ ਮੈਂ ਮੈਂ ਤੱਕ ਪਹੁੰਚ ਗਿਆ ਅਤੇ ਦੋਵੇਂ ਧਿਰਾਂ ਦੇ ਲੀਡਰ ਆਪੋ ਆਪਣੀਆਂ ਸੀਟਾਂ ਛੱਡ ਕੇ ਇੱਕ ਦੂਜੇ ਨੂੰ ਲਲਕਾਰਦੇ ਨਜ਼ਰ ਆਏ ਤੇ ਸਪੀਕਰ ਵਾਰ ਵਾਰ ਦੋਵੇਂ ਧਿਰਾਂ ਨੂੰ ਸ਼ਾਂਤੀ ਬਣਾ ਕੇ ਰੱਖਣ ਦੀ ਅਪੀਲ ਕਰਦੇ ਰਹੇ। ਚੰਡੀਗੜ੍ਹ ਤੋਂ ਨਵਿੰਦਰ ਬਰਾੜ ਦੇ ਨਾਲ ਪੰਕਜ ਕਪਾਹੀ, ਨਿਊਜ਼ 18। ਸਦਨ 'ਚ ਜਿੰਦਰੇ ਵਾਲਾ ਐਪੀਸੋਡ ਇੰਨਾ ਪੱਖਿਆ ਕਿ ਕਾਂਗਰਸ ਸੀਐਮ ਦੇ ਨਿਸ਼ਾਨੇ 'ਤੇ ਆ ਗਈ। ਮੁੱਖ ਮੰਤਰੀ ਨੇ ਇੱਥੋਂ ਤੱਕ ਭਵਿੱਖਬਾਣੀ ਕਰ ਦਿੱਤੀ ਕਿ ਕਾਂਗਰਸ ਦਾ ਪੰਜਾਬ 'ਚ ਵੀ ਦਿੱਲੀ ਵਾਲਾ ਹਾਲ ਹੋਵੇਗਾ ਤਾਂ ਪ੍ਰਤਾਪ ਸਿੰਘ ਬਾਜਵਾ ਨੇ ਵੀ ਸੀਐਮ ਦੇ ਚੋਣ ਲੜਨ ਵਾਲੇ ਚੈਲੰਜ ਨੂੰ ਕਬੂਲ ਕਰ ਲਿਆ। ਵਿਧਾਨ ਸਭਾ ਸੈਸ਼ਨ ਦੇ ਦੂਜੇ ਦਿਨ ਸਦਨ ਦੀ ਕਾਰਵਾਈ ਦੇ ਦੌਰਾਨ ਜ਼ਬਰਦਸਤ ਹੰਗਾਮਾ ਹੋਇਆ। ਸੀਐਮ ਦੇ ਵੱਲੋਂ ਸਪੀਕਰ ਨੂੰ ਤਾਲਾ ਸੌਂਪਣ ਤੋਂ ਸ਼ੁਰੂ ਹੋਇਆ ਵਿਵਾਦ ਜ਼ਬਾਨੀ ਜੰਗ ਤੇ ਪਹੁੰਚ ਗਿਆ। ਸੀਐਮ ਨੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੂੰ ਨਿਸ਼ਾਨੇ ਤੇ ਲਿਆ ਤਾਂ ਵਾਰ ਕਾਂਗਰਸ ਤੇ ਵੀ ਕੀਤੇ ਗਏ। ਇੱਥੋਂ ਤੱਕ ਕਹਿ ਦਿੱਤਾ ਕਿ ਕਾਂਗਰਸ ਦਾ ਪੰਜਾਬ ਦੇ ਵਿੱਚ ਵੀ ਦਿੱਲੀ ਵਾਲਾ ਹਾਲ ਹੋਵੇਗਾ। ਜਲੂਸ ਜਿਹੜਾ ਨਾ ਇਹਨਾਂ ਨੂੰ ਮਹਿੰਗਾ ਪਊਗਾ। ਇਹ ਹੁਣ ਤਾਂ 18 ਆ ਗਏ, ਮੇਰੇ 32 ਦੰਦ ਨੇ ਹਾਊਸ 'ਚ ਬੋਲਦਾ, ਅਗਲੀ ਵਾਰੀ ਇਹਨਾਂ ਦੇ 18 ਵੀ ਨਹੀਂ ਆਉਣੇ ਜੀ। ਇਹਨਾਂ ਦਾ ਦੇਖੋ ਸਹੀ, ਇਹਨਾਂ ਦਿੱਲੀ ਵਾਲਾ ਹਾਲ ਹੋਣਾ। ਦਿੱਲੀ ਵਾਲਾ, ਦਿੱਲੀ 'ਚ ਇਹ ਹੰਕਾਰੀ ਹੋ ਗਏ ਸੀ। 15 ਸਾਲ ਰਾਜ ਕਰ ਲਿਆ ਸੀ ਨਾ ਸ਼ੀਲਾ ਦੀਕਸ਼ਿਤ ਨੇ, ਹੰਕਾਰੀ ਹੋ ਗਏ ਸੀ ਕਿ ਸਾਨੂੰ ਤਾਂ ਕੋਈ ਹਟਾ ਨਹੀਂ ਸਕਦਾ। ਉਹ ਆ ਗਿਆ ਕੇਜਰੀਵਾਲ ਝਾੜੂ ਲੈ ਕੇ, ਉਹਨੇ ਐਸੀ ਸਫਾਈ ਕੀਤੀ ਅੱਜ ਤੱਕ ਪੈਦਾ ਨਹੀਂ ਹੋਏ। ਹੁਣ ਮਿੰਨਤਾਂ ਕਰਦੇ ਫਿਰਦੇ, 2 ਦੇ ਦਿਓ ਜੀ, 3 ਦੇ ਦਿਓ ਜੀ, ਉੱਥੇ ਤਾਂ ਇਹ ਮਿੰਨਤਾਂ ਕਰਦੇ ਫਿਰਦੇ ਸਾਡੀਆਂ।
ਕਿ ਦੋ ਦੇ ਦੋ ਜੀ, ਤਿੰਨ ਦੇ ਦੋ ਜੀ, ਗੁਜਰਾਤ ਚ ਲੈ ਲਓ ਜੀ ਸਾਥੋਂ ਆਹ ਆਵੇ ਇੱਥੇ ਭਗਵੰਤ ਮਾਨ ਹਾਏ ਹਾਏ। ਮੁੱਖ ਮੰਤਰੀ ਇੱਥੇ ਨਹੀਂ ਰੁਕੇ, ਸਿੱਧਾ ਬਾਜਵਾ ਨੂੰ ਨਿਸ਼ਾਨੇ ਤੇ ਲੈਂਦਿਆਂ ਕਿਹਾ ਕਿ ਸੀਐਮ ਬਣਨ ਦਾ ਸੁਪਨਾ ਤਾਂ ਪੂਰਾ ਨਹੀਂ ਹੋਣਾ, ਅੱਧਾ ਘੰਟਾ ਕੁਰਸੀ ਤੇ ਬਹਿ ਕੇ ਫੀਲਿੰਗ ਲੈ ਲਵੋ। ਮੈਂ ਇਹ ਨਹੀਂ ਕਹਿੰਦਾ ਕਿ ਜ਼ਿੰਦਗੀ ਜ਼ਿਆਦਾ ਨਹੀਂ, ਪਰ ਮਿਲਣੀ ਨਹੀਂ ਕੁਰਸੀ, ਬਾਜਵਾ ਸਾਹਿਬ ਨੂੰ ਆਫਰ ਕਰਦਾ ਅੱਧਾ ਘੰਟਾ ਇੱਥੇ ਬਹਿ ਜਾਓ ਮੇਰੇ ਨਾਲ। ਬਾਜਵਾ ਸਾਹਿਬ ਅੱਧਾ ਘੰਟਾ ਬਹਿ ਕੇ ਫੀਲਿੰਗ ਲੈ ਲਓ, ਲੋਕਾਂ ਨੇ ਨਹੀਂ ਦੇਣੀ, ਇੱਥੇ ਹੀ ਬਹਿ ਲਓ। ਮੁੱਖ ਮੰਤਰੀ ਨੇ ਕਾਂਗਰਸ ਨੂੰ ਨਿਸ਼ਾਨੇ ਤੇ ਲਿਆ ਤਾਂ ਗੁਰਪ੍ਰਤਾਪ ਸਿੰਘ ਬਾਜਵਾ ਨੇ ਵੀ ਮੁੱਖ ਮੰਤਰੀ ਦੇ ਚੋਣ ਲੜਨ ਵਾਲੇ ਚੈਲੰਜ ਨੂੰ ਕਬੂਲ ਕਰ ਲਿਆ ਤੇ ਚੁਣੌਤੀ ਦਿੰਦੇ ਹੋਏ ਕਿਹਾ ਕਿ ਸੀਐਮ ਜਿੱਥੋਂ ਮਰਜ਼ੀ ਚੋਣ ਲੜ ਲੈਣ, ਉਹਨਾਂ ਦੇ ਖਿਲਾਫ ਚੋਣ ਲੜਾਂਗਾ। ਤੇ ਮੈਨੂੰ ਇਹ ਗੱਲ ਕਹੀ ਸੀ ਕਿ ਜੇ ਦਮ ਹੈ ਤੇ ਮੇਰੇ ਸਾਹਮਣੇ ਲੜ ਕੇ ਵਿਖਾਓ, ਤੇ ਮੈਂ ਕਿਹਾ ਸੀ ਜੇ ਪਿਓ ਦਾ ਪੁੱਤਰ ਨੇ ਭਗਵੰਤ, ਜੇ ਪਿਓ ਦਾ ਪੁੱਤਰ ਨੇ ਹੁਣ ਜਿੱਥੇ ਮਰਜ਼ੀ ਪੰਜਾਬ 'ਚ ਲੜ ਲੈ 13 ਸੀਟਾਂ 'ਚ, ਅਸੀਂ ਤੇਰਾ, ਸਾਡੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਤੇ ਪ੍ਰਤਾਪ ਸਿੰਘ ਬਾਜਵਾ ਤੇਰਾ ਮੁਕਾਬਲਾ ਕਰੇਗਾ। ਸੋ ਇਜਲਾਸ ਦਾ ਦੂਜਾ ਦਿਨ ਜ਼ੋਰਦਾਰ ਹੰਗਾਮੇ ਦੀ ਭੇਟ ਚੜ ਗਿਆ। ਜਿੰਦਰੇ ਤੋਂ ਅਜਿਹਾ ਆਗਾਜ਼ ਹੋਇਆ ਕਿ ਗੱਲ ਨਿੱਜੀ ਹਮਲਿਆਂ ਤੱਕ ਪਹੁੰਚਦਿਆਂ ਦੇਰ ਨਾ ਲੱਗੀ। ਚੰਡੀਗੜ੍ਹ ਤੋਂ ਪੰਕਜ ਕਪਾਹੀ ਤੇ ਨਰਿੰਦਰ ਸਿੰਘ ਬਰਾੜ, ਨਿਊਜ਼ 18 ਪੰਜਾਬ। ਸੀਐਮ ਭਗਵੰਤ ਮਾਨ ਨੇ ਕਾਂਗਰਸ ਨੂੰ ਲੈ ਕੇ ਇੱਕ ਹੋਰ ਕਿੱਸਾ ਵੀ ਵਿਧਾਨ ਸਭਾ 'ਚ ਸਾਂਝਾ ਕੀਤਾ। ਆ ਦਿਲਚਸਪ ਕਿੱਸਾ ਇੰਡੀਆ ਗਠਜੋੜ ਦੀ ਬੈਠਕ ਦੇ ਦੌਰਾਨ ਦਾ ਹੈ। ਕਾਂਗਰਸ ਜਿਹੜੀ ਹੈ ਨਾ, ਕਿਉਂਕਿ ਮੈਂ ਤਾਂ ਮੀਟਿੰਗਾਂ ਜਾਂਦਾ ਰਿਹਾ, ਬਹੁਤ ਅਪਡੇਟਡ ਪਾਰਟੀ। ਇਹ ਗੱਲ ਮੈਨੂੰ ਅਖਿਲੇਸ਼ ਯਾਦਵ ਜੀ ਨੇ ਦੱਸੀ 15 ਦਿਨ ਪਹਿਲਾਂ, ਕਹਿੰਦੇ ਕਾਂਗਰਸ ਅਪਡੇਟ ਹੋ ਗਈ। ਮੈਂ ਕਮਾਲ ਆ ਯਾਰ, ਕੀ ਹੋ ਗਿਆ? ਕਹਿੰਦੇ ਸਪਾ ਨਾਲ ਮੀਟਿੰਗ ਸੀ ਸੀਟ ਸ਼ੇਅਰਿੰਗ ਦੀ ਯੂਪੀ 'ਚ, ਕਿ ਕਿੰਨੀਆਂ ਸੀਟਾਂ ਤੁਸੀਂ ਲੜਨਾ, ਕਿੰਨੀਆਂ ਤੁਸੀਂ ਲੜਨਾ, ਆਹ ਸੁਣ ਲਿਓ ਇਹਨਾਂ ਦੀ ਕਹਾਣੀ। ਕਹਿੰਦੇ ਇੱਕ ਸੀਟ ਮੈਂ ਸਾਥੋਂ ਮੰਗੀ ਤਾਂ ਅਖਿਲੇਸ਼ ਯਾਦਵ ਕਹਿੰਦਾ ਵੀ ਦੇਖੀ ਇਹ ਸੀਟ ਤੋਂ ਹਮਾਰੀ, ਕਹਿੰਦੇ ਨਹੀਂ ਜੀ ਇਸ ਵਾਰ ਹਮ ਲੜੇਂਗੇ, ਕਹਿੰਦੇ ਨਹੀਂ ਜੀ ਤੁਸੀਂ ਸੀਟ ਹਮਾਰੀ ਹੈ ਤਾਂ ਨਹੀਂ ਹਮ ਲੜੇਂਗੇ। ਕਹਿੰਦਾ ਅਖਿਲੇਸ਼ ਕਹਿੰਦਾ ਭਗਵੰਤ ਭਾਈ ਮੈਨੇ ਪੁੱਛਾ, ਚਲੋ ਠੀਕ ਹੈ ਦੇ ਦੇਂਗੇ, ਬੰਦਾ ਕੌਣ ਲੜਾਓਗੇ? ਅਖਬਾਰ 'ਚ ਵੀ ਆਈ ਹੈ ਗੱਲ ਸਰ, ਕਹਿੰਦੇ ਫਲਾਂ ਸਿੰਘ ਯਾਦਵ। ਅੱਛਾ ਅੱਛਾ, ਅਖਿਲੇਸ਼ ਯਾਦਵ ਨੇ ਕਿਹਾ ਜੀ ਵੋ ਨਹੀਂ ਲੜ ਸਕਤਾ। ਕਹਿੰਦੇ ਕਿਉਂ? ਕਹਿੰਦੇ ਜੀ 9.5 ਸਾਲ ਹੋ ਗਏ ਉਸਕੋ ਮਰੇ ਹੋਏ। ਇੰਨੇ ਅਪਡੇਟਡ ਨੇ ਸਰ, 9.5 ਸਾਲ ਪਹਿਲਾਂ ਮਰੇ ਹੋਏ ਬੰਦੇ ਕੋਲ ਟਿਕਟ ਮੰਗਣ ਚਲੇ ਗਏ ਇੱਥੇ। ਇੱਥੇ ਕੋਈ ਨੀ ਪੁੱਛਦਾ, ਅੰਨਾ ਖੂਹ ਹੈ, ਇੱਥੇ ਲਾਸ਼ਾਂ ਨੀ ਥਿਆਉਂਦੀਆਂ, ਇਹਨਾਂ ਨੂੰ ਕੌਣ ਪੁੱਛਦਾ? ਇੱਥੇ ਦਿੱਲੀ ਵੜ ਨਹੀਂ ਦਿੰਦੇ ਇਹਨਾਂ ਨੂੰ, ਇਹ ਤਾਂ ਕਾਲੀਆਂ ਕੀੜੀਆਂ ਵਾਂਗੂ ਐ ਇੱਕ ਦੂਜੇ ਵਿੱਚ ਵੱਜਦੇ ਫਿਰਦੇ ਆ। ਇਹ ਕੋਈ ਡਿਸਿਪਲਿਨ ਨੀ, ਕੁਛ ਨੀ, ਨਾ ਅਪਡੇਟਡ ਨੇ। ਇੱਕ ਹੋਰ ਬੰਦੇ ਵਾਸਤੇ ਟਿਕਟ ਮੰਗ ਲਈ, ਉਹ ਕਹਿੰਦਾ ਯਾਰ 2 ਸਾਲ ਪਹਿਲਾਂ ਇਹ ਸਾਡੀ ਪਾਰਟੀ 'ਚ ਆ ਗਿਆ, ਤੁਸੀਂ ਫੇਰ ਟਿਕਟ ਦੇਈ ਜਾਂਦੇ ਉਹਨੂੰ। ਤੁਸੀਂ ਇਹ ਤਾਂ ਸੋਚ ਕੇ ਜਾਓ ਯਾਰ, ਟਿਕਟ ਕਿਹਨੂੰ ਦੇਣੀ ਹੈ? ਬਹੁਤ ਅਪਡੇਟਡ ਹੈ ਸਰ। ਅਸਲ 'ਚ ਨਾ ਜਿਹੜੀ ਕਾਂਗਰਸ ਹੈ ਨਾ, ਉਹ ਇੱਕ ਫੀਐਟ ਕਾਰ ਹੈ, ਉਹ ਫੀਐਟ ਕਾਰ 'ਚ ਵਾਈਫਾਈ ਭਾਲਦੇ ਆ। ਫੀਐਟ ਕਾਰ 'ਚ ਕਿੱਥੇ ਵਾਈਫਾਈ ਲੱਗ ਜੂਗਾ ਯਾਰ? ਫੀਐਟ ਕਾਰ ਤਾਂ ਉਹ ਬੇਚਾਰੀ ਪੁਰਾਣੀ ਸੀ, ਉਹਦਾ ਰੇਡੀਏਟਰ ਜਿਹੜਾ ਉਹ ਇੰਨਾ ਜਿਹੜਾ ਨਮੀ ਨੂੰ ਖਿੱਚਦਾ ਸੀ, ਮੀਂਹ ਗੰਗਾਨਗਰ ਪੈਣ ਲੱਗਦਾ ਸੀ, ਫੀਐਟ ਪਟਿਆਲੇ ਬੰਦ ਹੋ ਜਾਂਦੀ ਸੀ। ਜਦੋਂ ਫੀਐਟ ਜਲਦੀ ਜਲਦੀ ਬੰਦ ਹੋ ਗਈ, ਤਾਂ ਗੰਗਾਨਗਰ ਮੀਂਹ ਪੈਣ ਲੱਗ ਗਿਆ। ਇਹ ਕਾਂਗਰਸ ਦੀ ਹਾਲਤ ਹੈ, ਫੀਐਟ ਕਾਰ ਹੈ, ਵਾਈਫਾਈ ਲਾਉਣ ਨੂੰ ਫਿਰਦੇ, ਵਾਈਫਾਈ ਕਿੱਥੋਂ ਲੱਗ ਜੂਗਾ? ਉਧਰੋਂ ਇੱਕ ਪਾਸੇ ਦੂਜੀ ਜਨਰੇਸ਼ਨ ਹੈ, ਇੱਕ ਦੂਜੇ ਲੱਤਾਂ ਖਿੱਚਣ ਤੇ ਲੱਗਿਆ, ਕੋਈ ਇਹਨਾਂ ਨੂੰ ਦੇਸ਼ ਦੀ ਚਿੰਤਾ ਨਹੀਂ।
ਕੋਈ ਇਹਨਾਂ ਨੂੰ ਸੰਵਿਧਾਨ ਦੀ ਚਿੰਤਾ ਨਹੀਂ, ਕੋਈ ਸਪੀਕਰ ਦਾ ਮਾਣ ਨਹੀਂ, ਕੋਈ ਇੱਜ਼ਤ ਕਿਸੇ ਦੀ ਕਰਨੀ ਨਹੀਂ ਜਾਣਦੇ, ਬਸ ਹਾਏ ਹਾਏ ਮੁਰਦਾਬਾਦ। ਮੇਰੇ ਕੋਲ ਕਾਂਗਰਸ ਦੇ ਸੀਨੀਅਰ ਵੱਡੇ ਜਿਹੜੇ ਤਹਾਣੇ ਨੇ, ਜਿਹੜੇ ਇਹਨਾਂ ਨੂੰ ਤਾਂ ਕੌਣ ਕੋਈ ਨੀ ਪੁੱਛਦਾ ਉੱਥੇ, ਇਹਨਾਂ ਨੂੰ ਕੌਣ ਪੁੱਛਦਾ ਉੱਥੇ, ਇਹ ਤਾਂ ਹੈਲੀਕਾਪਟਰ ਤੇ ਤਾਂ ਇਹਨਾਂ ਨੂੰ ਜਵਾਨ ਕਰਾ ਲੈਂਦੇ ਨੇ ਹੈਲੀਪੈਡ ਤੇ। ਤਾਂ ਜਿਹੜੇ ਤਹਾਂ ਡਿਸੀਜਨ ਮੇਕਰ ਨੇ ਉਹ ਮੇਰੇ ਕੋਲ ਆਏ ਘਰੇ। ਉਸ ਵੇਲੇ ਭਾਰਤ ਜੋੜੋ ਯਾਤਰਾ ਚੱਲ ਰਹੀ ਸੀ, 10 ਜਨਵਰੀ ਨੂੰ ਉਹਨਾਂ ਨੇ ਸ਼ੰਭੂ ਬਾਰਡਰ ਤੋਂ ਐਂਟਰ ਕਰਨਾ ਸੀ, ਤੇ ਵੀ ਇੰਨੇ ਦਿਨ ਲੱਗਣਗੇ ਅੱਗੇ ਜਾ ਕੇ, ਪਠਾਨਕੋਟ ਤੋਂ ਅਸੀਂ ਫਿਰ ਜੰਮੂ ਕਸ਼ਮੀਰ ਨੂੰ ਜਾਵਾਂਗੇ। ਉਹ ਸਿਕਿਉਰਿਟੀ ਵਾਸਤੇ ਆਏ ਸੀ ਮੇਰੇ ਕੋਲ। ਅਜਾਲੀ ਸਾਹਿਬ ਬੈਠੇ, ਡਾਕਟਰ ਸਾਹਿਬ ਬੈਠੇ, ਨਛੱਤਰਪਾਲ ਜੀ ਬੈਠੇ। ਮੈਂ ਕਿਹਾ ਜੀ ਕੋਈ ਗੱਲ ਨੀ, ਇਹ ਸਾਡਾ ਫਰਜ਼ ਬਣਦਾ ਕਿ ਡੈਮੋਕਰੈਟਿਕ ਰਾਈਟ ਹੈ, ਉਹ ਭਾਰਤ ਜੋੜੋ ਯਾਤਰਾ ਕਰ ਰਹੇ ਨੇ, ਤੇ ਸਿਕਿਉਰਿਟੀ ਸਾਡੀ ਜਦੋਂ ਸਾਡੀ ਸਟੇਟ ਚ ਆ ਗਏ ਅਸੀਂ ਸਿਕਿਉਰਿਟੀ ਜ਼ਰੂਰ ਦੇਵਾਂਗੇ। ਤੁਸੀਂ ਦੱਸੋ ਕਿੰਨੀ ਸਿਕਿਉਰਿਟੀ ਚਾਹੀਦੀ? ਮੈਂ ਇੱਕ ADGP ਦੀ ਡਿਊਟੀ ਲਾ ਦੂੰਗਾ ਜਿਹੜਾ ਤੁਹਾਡੇ ਨਾਲ ਹੀ ਰਹੂਗਾ। ਤੁਸੀਂ ਦੱਸੋ ਕਿੱਥੇ ਸਟੇ ਕਰਨਾ, ਰਾਤ ਕਿੱਥੇ ਰਹਿਣੀ ਹੈ, ਉੱਥੇ ਪ੍ਰਬੰਧ ਕਰਾਵਾਂਗੇ। ਅਗਲੇ ਦਿਨ ਕਿੱਥੋਂ ਤੁਰਨਾ, ਸਾਡੀ ਸਟੇਟ ਦੀ ਜ਼ਿੰਮੇਵਾਰੀ ਬਣਦੀ ਹੈ। ਇੱਕ ਨੈਸ਼ਨਲ ਪਾਰਟੀ ਦਾ ਵੱਡਾ ਲੀਡਰ ਸਾਡੇ ਸਟੇਟ ਵਿੱਚ ਦੀ ਲੰਘ ਰਿਹਾ ਯਾਤਰਾ ਕਰ। ਮੈਂ ਕਿਹਾ ਕਹਿੰਦੇ ਠੀਕ ਹੈ, ਧੰਨਵਾਦ ਜੀ। ਮੈਂ ਕਿਹਾ ਕ੍ਰਾਈਟੇਰੀਆ ਕੀ ਰੱਖਣਾ ਵੀ ਕਿੰਨੀ ਸਿਕਿਉਰਿਟੀ ਦੇਈਏ? ਉਹ ਕਹਿੰਦੇ ਜੀ ਕ੍ਰਾਈਟੇਰੀਆ ਇੱਕੋ ਹੀ ਹੈ, ਆਮ ਬੰਦਾ ਨੇੜੇ ਨਾ ਆਵੇ ਰਾਹੁਲ ਜੀ ਦੇ। ਮੈਂ ਕਿਹਾ ਕਮਾਲ ਹੈ ਯਾਰ, ਜੇ ਆਮ ਬੰਦੇ ਹੀ ਨੇੜੇ ਨਹੀਂ ਲੱਗਣ ਦੇਣਾ ਫਿਰ ਕਰਨਾ ਕੀ ਆਏ ਹੋ ਤੁਸੀਂ ਇੱਥੇ? ਮੈਂ ਕਿਹਾ ਜੀ ਇਹ ਤਾਂ ਫਿਰ ਕਰ ਦਿਆਂਗੇ, ਕੋਈ ਗੱਲ ਨੀ, ਜਿੱਥੋਂ ਚੱਲਿਆ ਜਿੱਥੇ ਤੱਕ ਗਿਆ ਮਾਂ ਦੇ ਪੁੱਤ ਨੇ ਆਮ ਬੰਦਾ ਨੇੜੇ ਨਹੀਂ ਆਉਣ ਦਿੱਤਾ। ਸਿਕਿਉਰਿਟੀ ਆਮ ਬੰਦਾ ਕੀ? ਅਸੀਂ ਰਾਜੇ ਬੜਿੰਗ ਨੂੰ 4 ਵਾਰੀ ਕੱਢਿਆ ਉੱਥੇ, ਉਹ ਚੋ ਇਹਨੂੰ ਆਪਦੀ ਟੀ ਸ਼ਰਟ ਤੇ ਲਿਖਣਾ ਪੈ ਗਿਆ ਰਾਜਾ ਬੜਿੰਗ, ਉਹ ਵੀ ਅੰਗਰੇਜ਼ੀ ਚ ਲਿਖਣਾ ਪੈ ਗਿਆ ਤਾਂ ਕਿ ਪੜ ਲੈਣ, ਇਹਨੂੰ ਧੱਕੇ ਮਾਰ ਕੇ ਕੱਢ ਦਿੰਦੇ ਸੀ ਵਿੱਚੋਂ। ਉੱਥੇ ਆਮ ਬੰਦਾ ਕਿੱਥੇ ਆਊਗਾ ਜੀ? ਆਹ ਤਾਂ ਕਾਂਗਰਸ ਹੈ ਜਿਹੜੇ ਕਹਿੰਦੇ ਸੀ ਆ ਮੁਰਦਾ ਬਾਲ ਹਾਏ, ਇਹਨਾਂ ਦੀ ਅੱਜ ਮੈਨੂੰ ਤਰਸ ਆ ਰਿਹਾ ਸੀ ਨਾ। ਕੱਲ ਕਾਂਗਰਸ ਦੇ ਦਲਿਤ MLA ਵੀ ਭਾਵੁਕ ਹੋ ਗਏ। ਸੁਖਵਿੰਦਰ ਕੋਟਲੀ ਨੇ ਕਿਹਾ ਕਿ MLA ਭਾਵੁਕ ਹੋਇਆ ਕਿ ਮੇਰੇ ਸਦਨ 'ਚ ਮੇਰਾ ਅਪਮਾਨ ਕੀਤਾ ਗਿਆ, CM ਨੇ ਸਦਨ 'ਚ ਮੇਰਾ ਅਪਮਾਨ ਕੀਤਾ, ਮੀਡੀਆ ਸਾਹਮਣੇ ਗੱਲ ਕਰਦੇ ਹੋਣ ਲੱਗੇ ਕੋਟਲੀ। ਇਸ ਵਿਚਾਲੇ ਉਹਨਾਂ ਨੇ ਕਿਹਾ ਕਿ ਮੈਂ ਸਦਨ 'ਚ ਦਲਿਤ ਡੈਪਟੀ CM ਬਾਰੇ ਪੁੱਛਿਆ ਸੀਗਾ, CM ਨੇ ਕਿਸੇ ਦਾ ਅਪਮਾਨ ਨਹੀਂ ਕੀਤਾ, ਆ ਹਰਪਾਲ ਸਿੰਘ ਚੀਮਾ ਦੇ ਵੱਲੋਂ ਬਿਆਨ ਦਿੱਤਾ ਗਿਆ। ਬੜੇ ਲੰਬੇ ਸਮੇਂ ਤੋਂ ਅਸੀਂ ਪੰਜਾਬ ਦੇ ਵਿੱਚ ਜ਼ਿਕਰ ਕਰਦੇ, ਉਹ ਤਾਲੇ ਵਾਲੇ ਸੁਣੋ ਮੜ ਜਾ, CM ਸਾਹਿਬ ਮੈਂ ਪੰਜਾਬ ਦਾ ਉਹ ਵਿਅਕਤੀ ਹਾਂ, ਮੈਂ ਕਾਂਸ਼ੀ ਰਾਮ ਸਾਹਿਬ ਦਾ ਪੈਰੋਕਾਰ ਹਾਂ, ਜਿਹਨੇ ਗਰੀਬਾਂ ਦੀ ਮੂਵਮੈਂਟ ਨੂੰ ਉਠਾਲਿਆ ਸੀ, ਸੈਲਫ ਰਿਸਪੈਕਟ ਦੀ ਮੂਵਮੈਂਟ ਦੇ ਵਿੱਚੋਂ ਆਇਆ। ਮੈਂ ਮਰਦੇ ਦਮ ਤੱਕ ਕਾਂਗਰਸ ਪਾਰਟੀ 'ਚ ਰਹਿਣਾ, ਪਰ ਗਰੀਬਾਂ ਦਾ ਕਦੇ ਅਪਮਾਨ ਨਹੀਂ ਹੋਣ ਦਊਂਗਾ। ਮੈਨੂੰ ਪੰਜਾਬ ਦੀ ਵਿਧਾਨ ਸਭਾ ਤੋਂ ਅਸਤੀਫਾ ਵੀ ਦੇਣਾ ਪਿਆ ਤਾਂ ਮੈਂ ਦਲਿਤਾਂ ਦੇ ਲਈ ਪੰਜਾਬ ਦੀ ਵਿਧਾਨ ਸਭਾ ਤੋਂ ਅਸਤੀਫਾ ਵੀ ਦਾਂਗਾ, ਪਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਤੁਹਾਨੂੰ ਬੰਦੇ ਦਾ ਪੁੱਤ ਬਣਾ ਕੇ ਹਟੂਗਾ। ਤੁਸੀਂ ਗਰੀਬਾਂ ਦਾ ਅੱਜ ਬਹੁਤ ਵੱਡਾ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਅਪਮਾਨ ਕੀਤਾ, ਮੈਂ ਹੋਰ ਕੁਛ ਨਹੀਂ ਕਹਿਣਾ ਚਾਹੁੰਦਾ। ਇਹਦਾ ਬਦਲਾ ਪੰਜਾਬ ਦੇ ਲੋਕ ਲੈਣਗੇ, ਪੰਜਾਬ ਦੇ ਦਲਿਤ ਲੈਣਗੇ, ਤੁਹਾਨੂੰ ਆਪਣੀ ਔਕਾਤ ਦੇ ਵਿੱਚ ਆਉਣਾ ਪਊਗਾ। ਆ ਪੰਜਾਬ ਦੇ ਅੰਦਰ ਜੇ ਤੂੰ ਪਾਰਲੀਮੈਂਟ ਚੋਣਾਂ ਦੇ ਅੰਦਰ ਕੜਾ ਹੋ,
ਸਰਦਾਰ ਪ੍ਰਤਾਪ ਸਿੰਘ ਬਾਜਵਾ ਤੇਰੇ ਖਿਲਾਫ ਇਲੈਕਸ਼ਨ ਲੜੂਗਾ, ਤੈਨੂੰ ਹਰਾ ਕੇ ਮੂੰਹ ਤੋੜਵਾ ਜਵਾਬ ਦੇ ਕੇ ਸਤੌਲ ਪਿੰਡ ਚ ਭੇਜਾਂਗੇ, ਤੈਨੂੰ ਦਲਤਾਂ ਦਾ ਅਪਮਾਨ ਕਰਨ ਦਾ ਕੋਈ ਹੱਕ ਨਹੀਂ। ਦੇਖੋ ਮਾਨਯੋਗ ਸੀਐਮ ਸਾਹਿਬ ਨੇ ਕੋਈ ਵੀ ਉਹਨਾਂ ਪ੍ਰਤੀ ਕਿਸੇ ਵੀ ਕਿਸਮ ਦੀ ਕੋਈ ਗੱਲ ਨਹੀਂ ਕੀਤੀ, ਮੇਰੇ ਸਾਹਮਣੇ ਸੀ ਜਦੋਂ ਸਾਡੇ ਇੱਕ ਵਿਧਾਇਕ ਨੇ ਇਹ ਕਿਹਾ ਸੀਗਾ ਕਿ ਮੈਂ ਤੁਹਾਨੂੰ ਮਿਲ ਕੇ ਆਈ ਸੀ, ਉਸ ਸਮੇਂ ਤੁਸੀਂ ਮਾਨਯੋਗ ਸੀਐਮ ਸਾਹਿਬ ਦੀ ਪ੍ਰਸ਼ੰਸਾ ਕਰ ਰਹੇ ਸੀਗੇ, ਸੋ ਉਸ ਸਮੇਂ ਉਹਨਾਂ ਨੇ ਕਿਹਾ ਸੀਗਾ ਕਿ ਮੈਂ ਤਾਂ ਮਾਨਯੋਗ ਮੇਰੇ ਸਾਹਮਣੇ ਹੱਥ ਬੰਨ ਕੇ ਕਿਹਾ ਕਿ ਮੈਂ ਤਾਂ ਮਾਨਯੋਗ ਸੀਐਮ ਸਾਹਿਬ ਦਾ ਧੰਨਵਾਦ ਕਰਨਾ, ਔਰ ਉਸ ਤੋਂ ਬਾਅਦ ਕੋਈ ਨਾ ਕੋਈ ਟਵਿਸਟ ਦੇ ਕੇ ਡਰਾਮੇਬਾਜ਼ੀ ਹੋ ਰਹੀ ਹੈ, ਪਰ ਲੇਕਿਨ ਮਾਨਯੋਗ ਸੀਐਮ ਸਾਹਿਬ ਤਾਂ ਹਮੇਸ਼ਾ ਹੀ ਚਾਹੇ ਆਪੋਜੀਸ਼ਨ ਦੇ ਐਮਐਲਏ ਨੇ, ਚਾਹੇ ਸਰਕਾਰੀ ਧਿਰ ਦੇ ਐਮਐਲਏ ਨੇ, ਕਿ ਚਾਹੇ ਕਿਸੇ ਵੀ ਪਾਰਟੀ ਦੇ ਐਮਐਲਏ ਨੇ, ਸਾਰਿਆਂ ਦਾ ਮਾਨ ਸਤਿਕਾਰ ਕਰਦੇ ਨੇ, ਹਮੇਸ਼ਾ ਹੀ ਕਹਿੰਦੇ ਨੇ ਕਿ ਸਾਹਮਣੇ ਵਾਲੇ ਬੋਲੋ, ਅਸੀਂ ਤੁਹਾਡਾ ਸਤਿਕਾਰ ਕਰਦੇ। ਅੱਜ ਵੀ ਬਹੁਤ ਸਾਰੇ ਐਮਐਲਏ ਜਦੋਂ ਬੋਲ ਰਹੇ ਸੀ, ਉਹਨਾਂ ਨੂੰ ਬਾਈ ਨੇਮ ਉਹਨਾਂ ਨੇ ਐਂਡੋਰਸ ਕਰਕੇ ਕਿਹਾ ਕਿ ਆਓ, ਤੁਹਾਡੇ ਜਿਹੜੇ ਹਲਕਿਆਂ ਦੇ ਕੰਮ ਨੇਗੇ, ਕੋਈ ਵੀ ਜੇ ਕੰਮ ਰਹਿ ਗਿਆ ਸਰਕਾਰ ਦੇ ਧਿਆਨ ਚ ਨਹੀਂ, ਲੈ ਕੇ ਆਓ, ਮੈਂ ਤੁਹਾਡੇ ਕੰਮ ਕਰਦਾਂਗਾ। ਇਸ ਦੇ ਵਿਚਾਲੇ ਚੰਡੀਗੜ੍ਹ ਚ ਪੰਜਾਬ ਭਾਜਪਾ ਦੇ ਵੱਲੋਂ ਵੱਡਾ ਪ੍ਰਦਰਸ਼ਨ ਕੀਤਾ ਗਿਆ। ਸੁਨੀਲ ਜਾਖੜ ਦੀ ਅਗਵਾਈ ਹੇਠ ਬੀਜੇਪੀ ਨੇ ਪ੍ਰਦਰਸ਼ਨ ਕੀਤਾ, ਜਿਸ ਕਿ ਪੁਲਿਸ ਨੇ ਪ੍ਰਦਰਸ਼ਨਕਾਰੀ ਬੀਜੇਪੀ ਆਗੂਆਂ ਨੂੰ ਰੋਕਿਆ। ਇਸ ਵਿਚਾਲੇ ਵਿਧਾਨ ਸਭਾ ਦੇ ਬਾਹਰ ਬੀਜੇਪੀ ਆਗੂਆਂ ਨੇ ਧਰਨਾ ਲਗਾ ਦਿੱਤਾ। ਸਪੀਕਰ ਕੁਲਤਾਰ ਸਿੰਘ ਸੰਧਵਾ ਨੂੰ ਮਿਲਣ ਜਾ ਰਹੇ ਸੀਗੇ ਬੀਜੇਪੀ ਆਗੂ, ਤੇ ਇਸੇ ਵਿਚਾਲੇ ਬੀਜੇਪੀ ਦਾ ਕਹਿਣਾ ਹੈ ਕਿ ਸਪੀਕਰ ਨੇ ਖੁਦ ਮਿਲਣ ਦਾ ਸਮਾਂ ਦਿੱਤਾ ਸੀਗਾ, ਵਕਤ ਦਿੱਤਾ ਸੀਗਾ ਤੇ ਮਿਲਣ ਦਾ ਵਕਤ ਦਿੱਤਾ, ਤੇ ਹੁਣ ਸਾਨੂੰ ਰੋਕਿਆ ਜਾ ਰਿਹਾ। ਸ਼ੁਭਕਰਨ ਦੀ ਮੌਤ ਦੇ ਲਈ ਪੰਜਾਬ ਸਰਕਾਰ ਜ਼ਿੰਮੇਵਾਰ ਹੈ, ਆਪ ਬੀਜੇਪੀ ਨੇ ਕਿਹਾ। ਇਸ ਦੇ ਵਿਚਾਲੇ ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਦੇ ਵੱਲੋਂ ਵੀ ਵੱਡਾ ਬਿਆਨ ਦਿੱਤਾ ਗਿਆ। ਸੁਨੀਲ ਜਾਖੜ ਨੇ ਕਿਹਾ ਹੈ ਕਿ ਕਿਸਾਨ ਆਗੂ ਝੋਨਾ ਛੱਡ ਕੇ ਜਵਾਰ ਜਾਂ ਬਾਜਰਾ ਲਗਾਉਣਗੇ, ਝੋਨਾ ਛੱਡ ਕੇ ਜਵਾਰ ਜਾਂ ਬਾਜਰਾ ਲਗਾਉਣਗੇ ਤਾਂ ਮੈਂ ਬੀਜੇਪੀ ਛੱਡ ਦਿਆਂਗਾ। ਜਾਖੜ ਨੇ ਕਿਹਾ ਹੈ ਕਿ ਡੱਲੇਵਾਲ, ਪੰਧੇਰ, ਬਾਜਵਾ ਤੇ ਵੜਿੰਗ ਦੱਸਣ ਕਿ ਉਹ ਪੰਜਾਬ ਵਿੱਚ 23 ਫਸਲਾਂ ਚੋਂ ਕਿਹੜੀ ਫਸਲ ਬੀਜਣਗੇ। ਜੋ ਵੀ ਫਸਲ ਬੀਜਣ ਲਈ ਕਹਿਣਗੇ ਉਸ ਫਸਲ ਤੇ MSP ਲਈ ਉਹ ਖੁਦ ਕੇਂਦਰ ਸਰਕਾਰ ਕੋਲ ਜਾਣਗੇ। ਉੱਥੇ ਹੀ ਭਾਜਪਾ ਦੇ ਪ੍ਰਦਰਸ਼ਨ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਨਿਸ਼ਾਨਾ ਸਾਧਿਆ ਗਿਆ। ਆਮ ਆਦਮੀ ਪਾਰਟੀ ਨੇ ਕਿਹਾ ਕਿ ਜਾਖੜ ਸਾਹਿਬ ਗਲਤ ਪਤੇ ਤੇ ਧਰਨਾ ਲਗਾ ਰਹੇ ਨੇ, ਕਿਸਾਨਾਂ ਨੂੰ ਨਾਲ ਲੈ ਕੇ ਦਿੱਲੀ ਜਾਂਦੇ ਜਾਖੜ, ਤੇ ਇਸ ਵਿਚਾਲੇ ਬੀਜੇਪੀ ਦੇ ਕੌਮੀ ਪ੍ਰਧਾਨ ਦੇ ਘਰ ਬਾਹਰ ਧਰਨਾ ਦੇਣ ਆਮ ਆਦਮੀ ਪਾਰਟੀ ਦੇ ਵੱਲੋਂ ਕਿਹਾ। ਕੇਜਰੀਵਾਲ ਸਾਹਿਬ ਦੀ ਹਦਾਇਤਾਂ ਨੇ ਸਾਨੂੰ ਰੋਕਿਆ, ਪੰਜਾਬ ਕਾਂਗਰਸ ਦੇ ਲੀਡਰਾਂ ਨੇ, ਦੋਨੋਂ ਰਲੇ ਹੋਏ ਹੈ, ਚੋਰ ਤੇ ਸਿਪਾਹੀ ਰਲੇ ਬੈਠੇ ਹੈ ਦੋਨੋਂ, ਤੇ ਇਹਨਾਂ ਨੂੰ ਕਿਉਂਕਿ ਪਤਾ ਹੈ ਵੀ ਬੀਜੇਪੀ ਵਾਲਿਆਂ ਨੇ ਆ ਕੇ, ਸੁਨੀਲ ਜਾਖੜ ਨੇ ਆ ਕੇ ਉਹ ਗੱਲਾਂ ਪੁੱਛਣੀਆਂ ਜਿਹਨਾਂ ਦਾ ਕੋਈ ਜਵਾਬ ਹੈ ਨੀ। ਅੱਛਾ, ਅੰਦਰ ਕੀ ਚਾਹੁੰਦੇ ਹੋ, ਤੁਹਾਡੀ ਮਨਸ਼ਾ ਕੀ ਹੈ? ਅੰਦਰ ਜਾ ਕੇ ਸਾਰੇ MLA ਸਾਹਿਬਾਨ ਨੂੰ ਬੇਨਤੀ ਕਰਨੀ ਹੈ ਵੀ ਆਹ ਮਸਲੇ ਅੰਦਰ ਚੱਕੋ, ਕਿਸਾਨਾਂ ਦੇ ਮੁੱਦੇ ਚੱਕੋ। ਪਰ ਸਾਫ ਤੌਰ ਤੇ ਉਹ ਕਹਿ ਰਹੇ ਨੇ ਕਿ ਸਾਬਕਾ ਵਿਧਾਇਕ ਉਹ ਕਹਿੰਦੇ ਕਿ ਅਸ਼ਵਨੀ ਜੀ ਨੂੰ ਅੱਗੇ ਲੰਘਾ ਲਿਆ ਹੈਗਾ, ਬਾਕੀ ਹੁਣ ਤਾਂ ਰੋਕਿਆ, ਕਹਿੰਦੇ ਪ੍ਰੋਟੈਸਟ ਕਰ ਰਹੇ ਹੋ। ਡਰਦੇ ਸਾਹਿਬ, ਕਿਉਂ ਨਾ ਕਰੀਏ ਸਾਹਿਬ, ਪ੍ਰੋਟੈਸਟ ਕਰਨਾ ਮਨਾ ਹੀ ਹੈ ਕਿਸੇ ਨੂੰ? ਮੈਂ ਜਾਖੜ ਸਾਹਿਬ ਤੁਹਾਨੂੰ ਸਵਾਲ ਕਰਦਾ, ਆਪਣੇ ਆਪ ਨੂੰ ਤੁਸੀਂ ਫਾਰਮਰ ਦਾ ਪੁੱਤ ਕਹਿੰਦੇ ਹੋ, ਮੈਂ ਕਿਸਾਨ ਦਾ ਪੁੱਤ ਹੈ, ਮੈਂ ਜ਼ਮੀਨ ਨਾਲ ਜੁੜਿਆ, ਤੁਹਾਡੀ ਜ਼ੁਬਾਨ 'ਚ ਇੱਕ ਸ਼ਬਦ ਨਹੀਂ ਆਇਆ? ਤੁਹਾਡੀ ਤਾਨਾਸ਼ਾਹੀ ਵਾਲੀ ਖੱਟਰ ਸਰਕਾਰ ਗੋਲੀਆਂ ਚਲਾ ਰਹੀ, ਅਤਿਆਚਾਰ ਕਰ ਰਹੀ, ਕੰਕਰੀਟ ਦੇ ਪਹਾੜ ਖੜੇ ਕਰ ਰਹੀ ਹੈ ਪੰਜਾਬ ਔਰ ਹਰਿਆਣੇ ਦੇ ਬਾਰਡਰ 'ਤੇ, ਤੁਸੀਂ ਕਦੀ ਇੱਕ ਸ਼ਬਦ ਵੀ ਅੱਜ ਤੱਕ ਬੋਲੇ? ਕਿਹੜੇ ਮੂੰਹ ਨਾਲ ਤੁਸੀਂ ਪੰਜਾਬ ਦੇ ਲੋਕਾਂ ਨੂੰ ਫੇਸ ਕਰੋਗੇ? ਦੋਸਤੋ, ਪੰਜਾਬ ਦੇ ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ, ਸਾਵਧਾਨ ਰਹੋ ਇਹਨਾਂ ਲੋਕਾਂ ਨੂੰ, ਇਹਨਾਂ ਦੇ ਗਿਰਗਟ ਵਾਂਗੂ ਰੰਗ ਬਦਲਦੇ, ਇਹਨਾਂ ਦੇ ਦੋਗਲੇ ਔਰ ਦੋਹਰੇ ਚਿਹਰੇ,
ਜਿਹੜੇ ਨਾ ਤੇ ਇਨਸਾਫ ਤੇ ਕੀ ਦੇਣਾ ਸੀ, ਇੱਕ ਹੋਰ ਨੌਜਵਾਨ ਦਾ ਕਤਲ ਕਰਕੇ, ਇੱਕ ਹੋਰ ਨਵਾਂ ਇੰਸੀਡੈਂਟ ਖੜਾ ਕਰਕੇ, ਚਾਹੇ ਉਹ ਸ਼ੰਭੂ ਬਾਰਡਰ ਤੇ ਅਤਿਆਚਾਰ ਕੀਤਾ, ਚਾਹੇ ਉਹ ਜਿਹੜਾ ਡਰੋਨ, ਨਵੀਂ ਪ੍ਰਧਾਨ ਮੰਤਰੀ ਜੀ ਕਹਿੰਦੇ ਡਰੋਨ ਦੇ ਰਾਹੀਂ ਕਿਸਾਨਾਂ ਦਾ ਵਿਕਾਸ ਹੋਊ, ਸਾਰੀ ਦੁਨੀਆਂ ਨੇ ਵੇਖਿਆ ਡਰੋਨ ਦੇ ਰਾਹੀਂ ਕਿਸ ਤਰੀਕੇ ਨਾਲ ਅਤਿਆਚਾਰ ਕੀਤਾ ਇਹਨਾਂ ਨੇ ਕਿਸਾਨਾਂ ਦਾ, ਇਹ ਇਹਨਾਂ ਦਾ ਅਸਲੀ ਚਿਹਰਾ ਹੈ, ਇਹ ਭਾਜਪਾ ਦਾ ਐਂਟੀ ਫਾਰਮਰ ਚਿਹਰਾ ਹੈ, ਭਾਜਪਾ ਦਾ ਕਿਸਾਨਾਂ ਦਾ ਵਿਰੋਧ।